ਮਿਸਟਰ ਹੀਰੋ, ਅੱਜ ਅਸੀਂ ਬੈਕਯਾਰਡ ਨੂੰ ਸਾਫ਼ ਕਰਾਂਗੇ। ਓ ਮਾਈ ਗॉड ਹੀਰੋ, ਇੱਥੇ ਤਾਂ ਬਥੇੜਾ ਕੂੜਾ ਏ। ਚਲੋ ਚਲਿਏ। ਯੇ ਬਾਏ। ਇੱਥੇ ਹਾਈ ਦੋਸਤੋ, ਮੇਰਾ ਨਾਮ ਸਿੰਮੀ ਆ ਔਰ ਅੱਜ ਸਾਡੇ ਨਾਲ ਹੈ ਮਿਸਟਰ ਹੀਰੋ। ਅੱਜ ਅਸੀਂ ਕੀ ਕਰਨ ਵਾਲੇ ਹੈ? ਅੱਜ ਅਸੀਂ ਬੈਕਯਾਰਡ ਨੂੰ ਸਾਫ਼ ਕਰਾਂਗੇ। ਕੀ ਤੁਸੀਂ ਐਕਸਾਈਟਿਡ ਹੋ? ਹਾਂਜੀ, ਮੈਂ ਮਿਸਟਰ ਹੀਰੋ ਹਾਂ ਔਰ ਮੈਂ ਇਹਨੂੰ ਸਾਫ਼ ਕਰਾਂਗਾ। ਚਲੋ। ਮੈਂ ਬ੍ਰੌਡ ਨੂੰ ਲੱਭ ਰਿਹਾ ਹਾਂ। ਉਹ ਮੇਰੀ ਕਾਰ ਵਿੱਚ ਬਹਿਣਾ ਚਾਹੁੰਦਾ ਹਾਂ। ਹੀਰੋ, ਕੀ ਤੁਸੀਂ ਜਾਣ ਲਈ ਤਿਆਰ ਹੋ? ਹਾਂਜੀ, ਮੈਂ ਤਿਆਰ ਹਾਂ। ਚਲੋ। ਉੱਥੇ ਬਹੁਤ ਕੂੜਾ ਹੈ। ਓ ਮਾਈ ਗॉड ਹੀਰੋ, ਇੱਥੇ ਤਾਂ ਬਥੇੜਾ ਕੂੜਾ ਏ। ਮੇਰਾ ਦੋਸਤ ਇੱਥੇ ਹੈ। ਕਿੱਥੇ ਹੈ ਤੁਹਾਡਾ ਦੋਸਤ? ਉੱਥੇ। ਉਹ ਮੇਰੇ ਨਾਲ ਖੇਡਣ ਲਈ ਆ ਰਿਹਾ ਹੈ। ਬੁਲਾਓ ਉਹਨੂੰ। ਬ੍ਰੌਡ, ਬ੍ਰੌਡ, ਇੱਥੇ ਆਓ, ਸਾਡੀ ਹੈਲਪ ਕਰੋ। ਉਹ ਕੌਣ ਹੈ? ਉਹ ਬ੍ਰੌਡ ਹੈ। ਕੀ ਤੁਹਾਡਾ ਫਰੈਂਡ ਸਾਡੀ ਹੈਲਪ ਕਰੂਗਾ? ਹਾਂਜੀ। ਬ੍ਰੌਡ, ਬਾਹਰ ਕੱਢੋ ਇੱਥੇ ਤੋਂ। ਬ੍ਰੌਡ, ਕੀ ਤੁਸੀਂ ਇਹਨੂੰ ਮੇਰੇ ਲਈ ਚੁੱਕ ਸਕਦੇ ਹੋ? ਬ੍ਰੌਡ, ਤੁਸੀਂ ਕੀ ਕਰ ਰਹੇ ਹੋ? ਇਹਨੂੰ ਖੋਲੋ। ਮੈਂ ਕਰਦਾ ਹਾਂ। ਇੱਦਾਂ। ਆ ਬਹੁਤ ਭਾਰੀ ਆ। ਸਿੰਮੀ, ਸਾਡੀ ਮਦਦ ਕਰ ਦਿਓ। ਮੇਰੀ ਮਦਦ ਕਰੋ, ਮੇਰੀ ਮਦਦ ਕਰੋ। ਹੀਰੋ, ਆ ਬਹੁਤ ਭਾਰੀ ਆ। ਸਾਨੂੰ ਇਹਨੂੰ ਜੀਪ ਵਿੱਚ ਰੱਖਣਾ ਪਊਗਾ। ਬਾਏ। ਹੁਣੇ ਹੀਰੋ ਔਰ ਉਹਦਾ ਦੋਸਤ ਨਿੱਕੇ ਹੈ। ਮੈਂ ਉਹਨੂੰ ਕੂੜਾ ਸਾਫ਼ ਕਰਨ ਲਈ ਉਹਨਾਂ ਦੀ ਹੈਲਪ ਕਰਾਂਗੀ। ਯੇ! ਕੀ ਤੁਸੀਂ ਤਿਆਰ ਹੋ? ਬ੍ਰੌਡ, ਨਹੀਂ। ਚਲੋ ਚਲਿਏ। ਯੇ! ਆ ਜੀਪ ਭਾਰੀ ਆ ਬ੍ਰੌਡ। ਹੀਰੋ, ਚਲੋ ਇੱਕ ਹੋਰ ਚੁੱਕਦੇ ਆ। ਚਲੋ। ਕੀ ਤੁਸੀਂ ਹੁਣ ਇਹਨੂੰ ਟਰੰਕ ਵਿੱਚ ਬੰਦ ਕਰੋਗੇ? ਬਹੁਤ ਵਧੀਆ, ਫਿਰ ਮਿਲਦੇ ਹਾਂ। ਬ੍ਰੌਡ, ਬੈਲਟ ਪਾਓ। ਸਾਨੂੰ ਸਾਵਧਾਨੀ ਰੱਖਣੀ ਚਾਹੀਦੀ। ਬਾਏ। ਇੱਥੇ। ਅਸੀਂ पहुंच गए। चलो चलिए। मेरा नाम मिस्टर हीरो है और मैं एक कर दिया। वीडियो वेखਣ ਲਈ ਸ਼ੁਕਰੀਆ। मेरी अगली वीडियो जरूर वेखियो। मैं कूड़ा साफ करन जा रहा हूं। बाय।